पब्लिकेशन न्यूज में आप सभी का स्वागत है। आम आदमी पार्टी पंजाब के सीनियर नेता और नेता प्रतिपक्ष हरपाल सिंह चीमा ने कहा कि मोदी के नेतृत्व में बनी योगी सरकार दरिंदों की हर संभव मदद कर रही है। वहीं यूपी प्रशासन और पुलिस मानवीय अधिकारियों का हनन करती हुई पीड़ित परिवार के समूह सदस्यों को डरा धमका कर कई दिनों से एक कमरे में नजरबंद करके रखा हुआ है, जिससे स्पष्ट होता है कि योगी सरकार से हाथरस कांड मामले में इंसाफ की बिल्कुल भी उम्मीद नहीं की जा सकती। पंजाब की राजधानी में प्रेस कॉन्फ्रेंस को संबोधन करते हरपाल सिंह चीमा ने बड़े अफसोस के साथ कहा, डोनाल्ड ट्रंप और उनकी धर्मपत्नी मालिनिया ट्रंप की जैसे ही कोरोना पॉजिटिव होने की खबर मिली तो देश के प्रधानमंत्री नरेंद्र मोदी जी ने तुरंत ट्वीट करके उनके जल्द ही तंदुरुस्त होने की कामना की, परंतु हाथरस में हुई दर्दनाक मासूम बच्ची की मौत पर मोदी जी ने एक शब्द भी नहीं कहा, जो कि देश के प्रधानमंत्री के लिए बहुत ही शर्मनाक बात है। हरपाल सिंह चीमा ने कहा कि हाथरस कांड के दोषी ठाकुर जाति से संबंधित है और योगी भी ठाकुर हैं, इसलिए योगी अपने जाति को बचाने के लिए खुलेआम ठाकुरवाद की नीति अपनाते हुए गांवों में ठाकुरों की मीटिंग करवा कर दलितों को सरेआम धमकियां दे रहे हैं, जो कि सारा यूपी अच्छी तरह से जानता है। योगी कह रहे हैं कि मासूम के साथ बलात्कार हुआ ही नहीं, जबकि अलीगढ़ अस्पताल की रिपोर्ट में स्पष्ट है कि मासूम बच्ची के साथ बहुत बेरहमी के साथ गैंगरेप किया गया है। वहीं मासूम को इंसाफ दिलाने के लिए आगे आए 14 लोगों पर योगी ने मामले दर्ज करवा दिए हैं, जो कि बहुत ही निंदनीय है। सरदार मंजीत सिंह निहाल सिंह वाला MLA साहबान ने, प्रिंसीपल बुधराम जी, सरदार कुलवंत सिंह जी, सारे MLA साहबान असी तुहानूं आयांगे। कल बीते आम आदमी पार्टी का एक वफद जिहड़ा हैगा सीगा, हाथरस की पीड़ित जिहड़ा परिवार आ, हाथरस की घटना तो पीड़ित परिवार को मिल के आया गया। असी कल मेरे नाल बलदेव सिंह सीगे, मनजीत जी थे, कुलवंत जी सीगे और रुपिंदर कौर रूबी जी सीगे। कल प्रिंसीपल बुधराम जी को काम सी नहीं जा सके, सो साडा पूरा वफद जिहड़ा हैगा, साडी पूरी टीम पंजाब दी जिहड़ी आ जाके हाथरस दे विच असी उस पीड़ित परिवार को मिल के आया गया, जिस पीड़ित परिवार से योगी ते मोदी सरकार ने, योगी BJP की, योगी साहब की, मोदी साहब की सरकार ने जिहड़ा हैगा अत्याचार किया गया, उस परिवार को जिहड़ा हैगा जिहड़ी बच्ची आ किस तरह नूं रात दे तीन बजे जिहड़ा उस बच्ची नूं बगैर परिवार की सहमति तो जलाया गया, उसका संस्कार किया गया। उस तो पहला उसके परिवार ने जो कुछ गल्लां तुहानूं दस्सियां दस रहे हैंगे कि जदों उह परिवार ने अलीगढ़ तो बच्ची को पहली बार अलीगढ़ जिहड़ा एडमिट करवाया, उस तो बाद सफदरजंग लैके गए, सफदरजंग तो बाद जो वापस आ रहे थे परिवार को कहा गया कि बच्ची को घर लेके जा रहे हैं कि तुहानू दिखावांगे दहा के दोबारा फिर संस्कार होना गा, पर लेकिन उन्हें माँ बाप को घर ले आए, बच्ची को सीधा खेतों से लैके उत्थे ले जाके जो संस्कार करता। और मैं समझदा जिहड़ी बीजेपी की सरकार रामराज की गल करती आ कि असी रामराज स्थापित किया होया गा, कि रामराज ये गल संभव आ कि रात को 3 बजे संस्कार होवे, अज तक किसी भी धर्म की संस्कृति कोई भी धर्म इस गल नूं प्रवान नहीं करता कि किसी भी व्यक्ति का जेकर किसी की मृत्यु हो जाती है, मौत हो जाती है, कि उहदा रात को संस्कार होवे। आपां सारयां नूं पता गा कि आपां देखदे आ कि किवें ਆਪਾਂ ਸਾਰੇ ਜਦੋਂ ਸੂਰਜ ਸਿਪਣਾ ਹੁੰਦਾ ਗਾ ਵੀ ਹਾਂ 5 ਵੱਜ ਕੇ ਸੂਰਜ ਸਿਪ ਰਿਹਾ, ਜਲਦੀ ਜਲਦੀ ਸੰਸਕਾਰ ਕਰ ਦਿਓ, ਪਰ ਲੇਕਿਨ ਉੱਥੇ ਕਿੱਡਾ ਵੱਡਾ ਇੱਕ ਧੋਖਾ, ਕਿੱਡੀ ਵੱਡੀ ਇੱਕ ਠੱਗੀ, ਕਿੱਡਾ ਵੱਡਾ ਇੱਕ ਸ਼ੜਯੰਤਰ ਜਿਹੜਾ ਹੈਗਾ BJP ਦੀ ਸਰਕਾਰ ਨੇ ਦਲਿਤਾਂ ਦੇ ਖਿਲਾਫ਼ ਰਚਿਆ, ਕਿਉਂਕਿ BJP ਦੀ ਸਰਕਾਰ ਜਿਹੜੀ ਆ ਦੇਸ਼ ਦੇ ਵਿੱਚ ਦਲਿਤਾਂ ਦੇ ਖਿਲਾਫ਼ ਕੰਮ ਕਰ ਰਹੀ ਹੈਗੀ। ਉੱਥੇ BJP ਦੀ ਸਰਕਾਰ ਨੇ, ਜੋਗੀ ਸਾਹਿਬ ਦੀ ਸਰਕਾਰ ਨੇ ਕਿਸ ਤਰ੍ਹਾਂ ਉਸ ਬੱਚੀ ਨੂੰ ਤਿੰਨ ਵਜੇ ਜਿਹੜਾ ਹੈਗਾ ਸੰਸਕਾਰ ਕੀਤਾ, ਪਰ ਕਿਸ ਤਰ੍ਹਾਂ ਉਹਦੀ ਮਾਂ, ਉਸ ਬੱਚੀ ਦੀ ਮਾਂ, ਕਿਉਂਕਿ ਮੈਂ ਮਿਲ ਕੇ ਆਇਆ ਗਾ ਕੁਲਵੰਤ ਜੀ ਨੂੰ ਪਤਾ ਗਾ ਕਿ ਅਸੀਂ ਮਿਲ ਕੇ ਜਦੋਂ ਆਏ ਕਿਸ ਤਰ੍ਹਾਂ ਉਹ ਤਰਲੇ ਪਾ ਰਹੇ ਸੀ, ਉਹਨੇ ਕਿਹਾ ਕਿ ਮੈਂ ਝੋਲੀ ਅੱਡ ਕੇ ਪ੍ਰਸ਼ਾਸਨ ਤੋਂ ਮੰਗ ਕੀਤੀ ਸੀ, ਯੋਗੀ ਸਾਹਿਬ ਦੀ ਸਰਕਾਰ ਤੋਂ ਮੰਗ ਕੀਤੀ ਸੀ ਕਿ ਮੈਨੂੰ ਮੇਰੀ ਬੱਚੀ ਦਾ ਅੰਤਮ ਸਮੇਂ ਚਿਹਰਾ ਦਿਖਾ ਦਿਓ। ਇੱਕ ਮਾਂ ਤਰਲੇ ਪਾ ਰਹੀ ਸੀਗੀ, ਇੱਕ ਮਾਂ ਕੁਰਲਾ ਰਹੀ ਸੀਗੀ, ਇੱਕ ਮਾਂ ਜਿਹੜਾ ਹੈਗਾ ਰੋ ਰਹੀ ਸੀਗੀ ਕਿ ਅੰਤਿਮ ਤੌਰ 'ਤੇ ਮੇਰੀ ਬੱਚੀ ਦਾ ਮੈਨੂੰ ਮੂੰਹ ਦਿਖਾ ਦਿਓ, ਪਰ ਲੇਕਿਨ ਯੋਗੀ ਸਾਹਿਬ ਦੀ ਸਰਕਾਰ, BJP ਦੀ ਜਿਹੜੀ ਸਰਕਾਰ ਆ, ਉਹਨੇ ਇਹ ਉਹਨਾਂ ਨੂੰ ਆਪਣੀ ਬੱਚੀ ਦਾ ਮੂੰਹ ਤੱਕ ਦੇਖਣ ਨਹੀਂ ਦਿੱਤਾ ਗਿਆ। ਅੱਜ ਵੀ, ਕਿਉਂਕਿ ਕੱਲ੍ਹ ਜਦੋਂ ਅਸੀਂ ਜਾ ਕੇ ਆਏਗੇ, ਕੱਲ੍ਹ ਵੀ ਉਸ ਪਰਿਵਾਰ ਨੂੰ ਕਿਵੇਂ ਧਮਕੀਆਂ ਮਿਲ ਰਹੀਆਂ ਸੀਗੀਆਂ, ਕਿਵੇਂ ਡਰਾਇਆ ਧਮਕਾਇਆ ਜਾ ਰਿਹਾ ਸੀਗਾ ਉਸ ਪਿੰਡ ਦੇ ਵੱਡੇ ਵੱਡੇ ਠਾਕੁਰ ਫੈਮਲੀਆਂ, ਜਿਹੜੀਆਂ ਵੱਡੀਆਂ ਠਾਕੁਰ ਫੈਮਲੀਆਂ ਨੇਗੀਆਂ, ਕਿਉਂਕਿ ਯੋਗੀ ਸਾਹਿਬ ਖੁਦ ਠਾਕਰ ਨੇਗੇ, ਸੋ ਉੱਥੇ ਠਾਕਰਵਾਦ ਨੂੰ ਜਿਹੜਾ ਬੜਾਵਾ ਦੇ ਰਹੇ ਨੇਗੇ, ਉੱਥੇ ਕਾਸਟਿਜ਼ਮ ਨੂੰ ਬੜਾਵਾ ਦੇ ਰਹੇ ਨੇਗੇ, ਉੱਥੇ ਕਾਸਟਿਜ਼ਮ ਦੀ ਗੱਲ ਕਰ ਰਹੇ ਨੇਗੇ, ਉੱਥੇ ਜਿਹੜਾ ਹੈਗਾ ਉਹਨਾਂ ਨੇ ਕੱਲ੍ਹ ਉਹਨਾਂ ਦੇ ਦਰਵਾਜ਼ੇ 'ਤੇ ਖੜਾ ਕੇ ਉਹਨਾਂ ਦੇ ਪਿੰਡ ਦੇ ਵਿੱਚ ਬੰਦਿਆਂ ਨੂੰ ਬੁਲਾ ਕੇ ਉੱਥੇ ਧਮਕੀਆਂ ਦਵਾਈਆਂ।
ਉੱਥੇ ਇਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਸੀ ਬੀ ਆਈ 'ਚ ਆ ਜਾਓ। ਔਰ ਇਸ ਤੋਂ ਹੋਰ ਦੂਜੀ ਵੱਡੀ ਗੱਲ, ਮੈਂ ਜਿਹੜਾ ਬੀਜੇਪੀ ਦੀ ਸਰਕਾਰ ਆ ਉਹਦਾ ਦੋਹਰਾ ਚਿਹਰਾ ਨੰਗਾ ਹੋ ਗਿਆ ਕਿ ਕਿਸ ਤਰ੍ਹਾਂ ਜੋਗੀ ਸਾਹਿਬ ਨੇ ਐਲਾਨ ਕੀਤਾ ਕਿ ਇਸ ਜਾਂਚ, ਇਸ ਕੇਸ ਦੀ ਜਾਂਚ ਜਿਹੜੀ ਆ ਉਹ ਦੇਸ਼ ਦੀ ਪ੍ਰਾਈਮ ਏਜੰਸੀ ਸੀ ਬੀ ਆਈ ਕਰੂਗੀ। ਪਰ ਲੇਕਿਨ ਤਿੰਨ ਦਿਨ ਹੋ ਗਏ ਨਾ ਕੋਈ ਨੋਟੀਫਿਕੇਸ਼ਨ ਜਾਰੀ ਹੋਇਆ, ਨਾ ਕੋਈ ਰਿਕਾਰਡ ਜਿਹੜਾ ਸੀ ਬੀ ਆਈ ਨੂੰ ਸੌਂਪਿਆ ਗਿਆ, ਨਾ ਹੀ ਸੀ ਬੀ ਆਈ ਦੇ ਅਧਿਕਾਰੀ ਜਿਹੜਾ ਹੈ ਕੋਈ ਪਿੰਡ 'ਚ ਆਇਆ ਗਿਆ। ਸੋ ਉੱਥੋਂ ਪਤਾ ਲੱਗਦਾ ਕਿ ਜਿਹੜੀ ਸਰਕਾਰ ਆ, ਜਿਹੜੀ ਬੀਜੇਪੀ ਦੀ ਸਰਕਾਰ ਆ, ਉਹ ਕਿਸ ਤਰ੍ਹਾਂ ਦਲਿਤਾਂ 'ਤੇ ਅੱਤਿਆਚਾਰ ਕਰ ਰਹੀ ਆ, ਕਿਸ ਤਰ੍ਹਾਂ ਜਿਹੜੀ ਆਮ ਲੋਕਾਂ ਨੂੰ ਮਾਰ ਰਹੀ ਆ। ਬੜਾ ਹੈਰਾਨ ਹੈਗੇ ਕਿ ਜਿਹੜੀ ਬੀਜੇਪੀ ਅਤੇ ਅਕਾਲੀ ਦਲ ਦੀ ਸਾਡਾ ਗੱਠਜੋੜ ਸੀਗਾ, ਅੱਜ ਅਕਾਲੀ ਦਲ ਨੇ ਅੱਜ ਤੱਕ ਹਾਥਰਸ ਦੀ ਘਟਨਾ 'ਤੇ ਸਿੰਗਲ ਸ਼ਬਦ, ਇੱਕ ਸ਼ਬਦ ਹਮਦਰਦੀ ਦਾ ਨਹੀਂ ਬੋਲਿਆ ਹੈਗਾ। ਇੱਕ ਲਫ਼ਜ਼ ਜਿਹੜਾ ਹੈਗਾ ਅਕਾਲੀ ਦਲ ਨੇ ਜਿਹੜਾ ਉਹਦੇ ਉਸ ਬੱਚੀ ਦੇ ਹੱਕ 'ਚ ਨਹੀਂ ਬੋਲਿਆ, ਉਸ ਬੱਚੀ ਦੇ ਹੱਕ 'ਚ ਆਵਾਜ਼ ਨਹੀਂ ਉਠਾਈ। ਮੈਂ ਸਮਝਦਾ ਇਹਨਾਂ ਦੀ ਮਾਨਸਿਕਤਾ ਕੀ ਆ। ਅਕਾਲੀ ਦਲ ਦੀ ਮਾਨਸਿਕਤਾ ਵੀ ਉਹੀ ਆ ਜਿਹੜੀ ਬੀਜੇਪੀ ਦੀ ਆ, ਕਿਉਂਕਿ ਬੀਜੇਪੀ ਦਲਿਤ ਵਿਰੋਧੀ ਆ, ਉਸੇ ਤਰ੍ਹਾਂ ਜਿਹੜਾ ਅਕਾਲੀ ਦਲ ਆ ਉਹ ਵੀ ਦਲਿਤ ਵਿਰੋਧੀ ਆ। ਔਰ ਹੈਰਾਨੀ ਦੀ ਗੱਲ ਆ ਕਿ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਮੋਦੀ ਸਾਹਿਬ, ਜਦੋਂ ਟਰੰਪ ਸਾਹਿਬ ਦੀ ਅਮੈਰੀਕਾ ਦੇ ਪ੍ਰੈਜੀਡੈਂਟ ਦੀ ਪਤਨੀ ਨੂੰ ਕੋਵਿਡ ਹੋ ਜਾਂਦਾ ਗਾ, ਜਦੋਂ ਉਹ ਬਿਮਾਰ ਹੋ ਜਾਂਦੀ ਆ ਤਾਂ ਤੁਰੰਤ ਉਹਨਾਂ ਨੂੰ ਫੋਨ ਕਰਦੇ ਨੇ, ਤੁਰੰਤ ਟਵੀਟ ਕਰਦੇ ਨੇ, ਤੁਰੰਤ ਉਹਨਾਂ ਦਾ ਹਾਲ ਚਾਲ ਪੁੱਛਦੇ ਨੇ। ਪਰ ਲੇਕਿਨ ਸਾਡੇ ਦੇਸ਼ ਦੀ ਜਿਹੜੀ ਬੇਟੀ ਆ, ਜਿਹੜੀ ਦੇਸ਼ ਦਾ ਭਵਿੱਖ ਸੀ, ਸਾਡੇ ਜਿਹੜਾ ਭਵਿੱਖ ਹੁੰਦੇ ਨੇ ਬੱਚੇ, ਸੋ ਉਹਦੇ ਹੱਕ 'ਚ ਇੱਕ ਲਫ਼ਜ਼ ਤੱਕ ਨਹੀਂ ਬੋਲਿਆ ਹੈਗਾ। ਯੂਪੀ ਸਰਕਾਰ ਜਿਹੜੀ ਆ ਉਹ ਸੀ ਬੀ ਆਈ ਨੂੰ ਜਾਂਚ ਸੌਂਪਣ ਦੀ, ਮੈਂ ਸਮਝਦਾ, ਝੂਠੀ ਗੱਲ ਕਰ ਰਹੀ ਆ। ਉਹਨੂੰ ਚਾਹੀਦਾ ਕਿ ਤੁਰੰਤ ਇਹ ਜਾਂਚ ਜਿਹੜੀ ਆ ਸੀ ਬੀ ਆਈ ਨੂੰ ਸੌਂਪੇ, ਔਰ ਨਾਲ ਦੀ ਨਾਲ ਜਿਹੜਾ ਹੈਗਾ ਇਸ ਜਾਂਚ ਦੀ ਨਿਗਰਾਨੀ ਦੇ ਲਈ, ਇਸ ਕੇਸ ਦੇ ਜਾਂਚ ਦੇ ਨਿਗਰਾਨੀ ਦੇ ਲਈ ਸੁਪਰੀਮ ਕੋਰਟ ਦੇ ਮੌਜੂਦਾ ਜੱਜ ਦੀ ਜਿਹੜੀ ਅਪੁਆਇੰਟਮੈਂਟ ਕਰੇ, ਤਾਂ ਜਾ ਕੇ ਉਸ ਬੱਚੀ ਨੂੰ ਇਨਸਾਫ਼ ਮਿਲ ਸਕਦਾ ਗਾ। ਕਿਉਂਕਿ ਗੱਲ ਉਹ ਬੱਚੀ ਜਿਹੜੀ ਆ ਇਕੱਲੇ ਹਾਥਰਸ ਦੀ ਨਹੀਂ ਹੈਗੀ, ਉਹ ਪੂਰੇ ਦੇਸ਼ ਦੀ ਬੱਚੀ ਆ। ਜਿਸ ਤਰ੍ਹਾਂ ਪਹਿਲਾਂ ਨਿਰਭੈਆ ਕੇਸ ਦੇ ਵਿੱਚ ਇਨਸਾਫ਼ ਮਿਲਿਆ ਗਾ, ਬੜਾ ਲੰਬਾ ਅਰਸਾ ਹੋ ਗਿਆ, ਇਸ ਕੇਸ ਦੇ ਵਿੱਚ ਵੀ ਆਮ ਆਦਮੀ ਪਾਰਟੀ ਮੰਗ ਕਰਦੀ ਆ ਕਿ ਇਹਦੀ ਜਿਹੜੀ ਜਾਂਚ ਆ ਉਹ 1 ਮਹੀਨੇ ਦੇ ਵਿੱਚ ਕੰਪਲੀਟ ਹੋਵੇ, ਔਰ 3 ਮਹੀਨਿਆਂ ਦੇ ਵਿੱਚ ਸਪੈਸ਼ਲ ਕੋਰਟ ਬਣਾ ਕੇ, ਉਹ ਵੀ ਯੂਪੀ ਸਟੇਟ ਤੋਂ ਬਾਹਰ, ਸਪੈਸ਼ਲ ਕੇਸ ਬਣਾ ਕੇ ਯੂਪੀ ਸਟੇਟ ਤੋਂ ਬਾਹਰ ਜਿਹੜਾ ਹੈਗਾ ਉਹਦਾ ਟ੍ਰਾਇਲ ਹੋਣਾ ਚਾਹੀਦਾ ਯੂਪੀ ਸਟੇਟ ਤੋਂ, ਕਿਉਂਕਿ ਉੱਥੇ ਜਿਹੜੀ ਗੁੰਡਾਗਰਦੀ ਆ ਉਹ ਗੁੰਡਾਗਰਦੀ ਸਿਖਰਾਂ 'ਤੇ ਹੈਗੀ। ਤੁਸੀਂ ਦੇਖਿਆ ਕੱਲ੍ਹ ਜਦੋਂ ਅਸੀਂ ਮਿਲ ਕੇ ਆ ਰਹੇ ਸੀਗੇ, ਜਦੋਂ ਸਾਡਾ ਵਫ਼ਦ ਮਿਲ ਕੇ ਆ ਰਿਹਾ ਸੀਗਾ, ਸਾਨੂੰ ਉਸਦੇ ਪਰਿਵਾਰ ਦੇ ਮੈਂਬਰਾਂ ਰੋਕ ਲਿਆ ਕਿ ਤੁਸੀਂ 2 ਮਿੰਟ ਖੜ੍ਹ ਜਾਓ, ਅਸੀਂ ਤੁਹਾਡੇ ਨਾਲ ਅਲੱਗ ਗੱਲ ਕਰਨੀ ਆ। ਉਦੋਂ ਸਾਡੇ ਮੈਂਬਰ ਰਾਜ ਸਭਾ ਸੰਜੇ ਸਿੰਘ ਜੀ ਜਿਹੜੇ ਸੀਗੇ ਉਹ ਜਾ ਰਹੇ ਸੀ ਸਰਕਾਰੀ ਗੱਡੀ 'ਚ। ਤੁਹਾਨੂੰ ਮੈਂ ਦੱਸ ਦਿਆਂ ਕਿਸ ਤਰ੍ਹਾਂ ਦਾ ਉੱਥੇ ਜਿਹੜਾ ਗੁੰਡਾ ਰਾਜ ਆ, ਕਿਸ ਤਰ੍ਹਾਂ ਦਾ ਉੱਥੇ ਜਿਹੜਾ ਹੈਗਾ ਔਰੰਗਜ਼ੇਬ ਦਾ ਰਾਜ ਹੈਗਾ। ਉੱਥੇ ਜਦੋਂ ਅਸੀਂ ਗਏ, ਸਾਨੂੰ ਰੋਕ ਲਿਆ ਗਿਆ। ਸਭ ਤੋਂ ਪਹਿਲਾਂ ਤਾਂ ਕਿਹਾ ਗਿਆ ਕਿ ਤੁਸੀਂ ਸਰਕਾਰੀ ਗੱਡੀਆਂ 'ਚ ਜਾਓਗੇ। ਸਾਨੂੰ ਸਰਕਾਰੀ ਗੱਡੀਆਂ ਦੇ ਵਿੱਚ ਉਸ ਘਰ 'ਚ ਲੈ ਕੇ ਜਾਇਆ ਗਿਆ, ਔਰ ਉਸ ਘਰ ਦੇ ਵਾਪਸ ਆ ਰਹੇ ਸਰਕਾਰੀ ਗੱਡੀ ਦੇ ਵਿੱਚ। ਜਦੋਂ ਉਤਰੇ ਉੱਥੇ ਦੇ SSP, ਯੂਪੀ ਪੁਲਿਸ, ਸਾਰੀ ਪੁਲਿਸ ਨੇ ਪੂਰੀ ਨਾਕਾਬੰਦੀ, ਪੂਰਾ ਛਾਉਣੀ 'ਚ ਜਿਹੜਾ ਹੈਗਾ ਉਸ ਪਿੰਡ ਨੂੰ ਤਬਦੀਲ ਕੀਤਾ ਹੋਇਆ ਸੀਗਾ। ਉਸ ਜਗ੍ਹਾ ਦੇ ਉੱਤੇ ਇੱਕ ਦੋਸ਼ੀ ਜਿਹੜਾ ਹੈਗਾ ਯੂਪੀ ਪੁਲਿਸ ਦੇ SSP ਦੇ ਨਾਲ ਖੜਾ ਗਾ, ਉਹ ਆ ਕੇ ਸਿਆਹੀ ਫੈਂਕਦਾ ਗਾ, ਉਹ ਆ ਕੇ ਜਿਹੜਾ ਹੈਗਾ ਗੱਲ ਕਰਦਾ ਗਾ, ਸਾਡੇ ਖਿਲਾਫ਼ ਗੱਲ ਕਰਦਾ ਗਾ। ਸੋ ਅਸੀਂ ਕਿਸ ਲਈ ਗਏ ਸੀਗੇ? ਅਸੀਂ ਤਾਂ ਇੱਕ ਬੱਚੀ ਦੇ ਇਨਸਾਫ਼ ਲਈ ਗਏ ਸੀਗੇ। ਅਸੀਂ ਤਾਂ ਇੱਕ ਉਹ ਸਾਡਾ ਜਿਹੜਾ ਹੈਗਾ ਦੇਸ਼ ਦੀ ਬੇਟੀ ਦੇ ਇਨਸਾਫ਼ ਲਈ ਲੈ ਕੇ ਗਏ ਸੀਗੇ, ਉਹ ਸਾਡੇ 'ਤੇ ਸਿਆਹੀ ਫੈਂਕ ਦੇਣਗੇ? ਸਾਡਾ ਉੱਥੇ ਜਾਣ ਦਾ ਕੋਈ ਸਿਆਸੀ ਮਕਸਦ ਨਹੀਂ ਸੀਗਾ, ਅਸੀਂ ਕੋਈ ਸਿਆਸੀ ਰੋਟੀਆਂ ਸੇਕਣ ਨਹੀਂ ਗਏ ਸੀਗੇ। ਅਸੀਂ ਤਾਂ ਜਿਸ ਤਰ੍ਹਾਂ ਦੇਸ਼ ਦੇ ਵਿੱਚ ਦਲਿਤਾਂ ਦੇ ਜ਼ੁਲਮ ਵੱਧ ਰਹੇ ਨੇਗੇ, ਜਿਸ ਤਰ੍ਹਾਂ ਆਮ ਲੋਕਾਂ ਦੇ ਜ਼ੁਲਮ ਵੱਧ ਰਹੇ ਨੇਗੇ, ਅਸੀਂ ਤਾਂ ਉਹਨਾਂ ਦੀ ਆਵਾਜ਼ ਉਠਾਉਣ ਲਈ ਗਏ ਸੀ। ਪਰ ਲੇਕਿਨ ਅਫਸੋਸ, ਅਤੇ ਜੋਗੀ ਸਾਹਿਬ ਦੀ ਸਰਕਾਰ ਨੇ ਸਾਡੇ ਮਾਨਯੋਗ ਮੈਂਬਰ ਪਾਰਲੀਮੈਂਟ ਦਾ ਉੱਥੇ ਅਪਮਾਨ ਕੀਤਾ ਗਾ। ਸੋ ਸਾਡੀ ਮੰਗ ਆ ਕਿ ਇਸ ਬੱਚੀ ਦਾ ਜਿਹੜਾ ਹੈਗਾ ਕੇਸ ਦਾ ਟ੍ਰਾਇਲ ਯੂਪੀ ਤੋਂ ਬਾਹਰ ਹੋਵੇ, ਔਰ CBI ਜਿਹੜੀ ਆ ਇਹਦੀ ਜਾਂਚ ਕਰੇ, ਔਰ CBI ਦੀ ਜਾਂਚ ਦੀ ਨਿਗਰਾਨੀ ਹਿੰਦੁਸਤਾਨ ਦੀ ਅਪੈਕਸ ਕੋਰਟ, ਹਿੰਦੁਸਤਾਨ ਦੀ ਸੁਪਰੀਮ ਕੋਰਟ ਦਾ ਮੌਜੂਦਾ ਜੱਜ ਕਰੇ, ਤਾਂ ਮੈਂ ਸਮਝਦਾ ਇਸ ਬੱਚੀ ਨੂੰ ਇਨਸਾਫ਼ ਮਿਲ ਸਕਦਾ ਗਾ। ਸੋ ਪਰ ਲੇਕਿਨ ਦੂਜੇ ਪਾਸੇ ਬੜੀ ਹੈਰਾਨੀ ਦੀ ਗੱਲ ਆ ਕਿ ਇਹ ਲੋਕ ਜਿਹੜੇ ਹੈਗੇ ਨੇ ਰਾਮ ਰਾਜ ਦੀ ਗੱਲ ਕਰਦੇ ਸੀਗੇ। ਰਾਮ ਰਾਜ ਦੇ ਵਿੱਚ ਮੈਂ ਫਿਰ ਦੁਹਰਾਉਂਦਾ ਗਾ ਕਿ ਰਾਮ ਰਾਜ ਦੇ ਵਿੱਚ ਕਦੇ ਵੀ ਰਾਤ ਨੂੰ ਸਾਡੀਆਂ ਬੱਚੀਆਂ ਜਾਂ ਬੇਟੇ ਜਾਂ ਕਿਸੇ ਦੀ ਵੀ ਡੈਥ ਹੋ ਜਾਏ, ਕਦੇ ਵੀ ਰਾਮ ਰਾਜ ਦੇ ਕੰਸੈਪਟ ਦੇ ਵਿੱਚ ਕਦੇ ਵੀ 3 ਵਜੇ ਅੱਜ ਤੱਕ ਸੰਸਕਾਰ ਨਹੀਂ ਹੋਇਆ। ਇਹ ਗੱਲ ਕਰ ਰਹੇ ਨੇ ਕਿ ਬੇਟੀ ਬਚਾਓ ਬੇਟੀ ਪੜ੍ਹਾਓ ਬੀਜੇਪੀ ਦਾ ਨਾਰਾ ਗਾ, ਬੀਜੇਪੀ ਦੀ ਜਿਹੜੀ ਗੌਰਮੈਂਟ ਆ, ਗੌਰਮੈਂਟ ਆਫ ਇੰਡੀਆ ਦਾ ਨਾਰਾ ਗਾ, ਬੇਟੀ ਬਚਾਓ ਬੇਟੀ ਪੜ੍ਹਾਓ। ਪਰ ਲੇਕਿਨ ਇੱਥੇ ਕੀ ਹੋ ਰਿਹਾ? ਇੱਥੇ ਖੁਦ ਬੀਜੇਪੀ ਦੀ ਸਰਕਾਰ, ਬੀਜੇਪੀ ਦੀ ਮਾਨਸਿਕਤਾ ਜਿਹੜੀ ਆ ਉਹ ਗੁੰਡਿਆਂ ਦੇ ਨਾਲ ਖੜੀ ਆ, ਉਹ ਗੁੰਡਿਆਂ ਨੂੰ ਸਪੋਰਟ ਕਰ ਰਹੀ ਆ। ਕਿਸ ਤਰ੍ਹਾਂ ਉੱਥੇ ਦਾ ਇੱਕ ਮੈਂਬਰ ਪਾਰਲੀਮੈਂਟ ਜਾ ਕੇ ਦੋਸ਼ੀਆਂ ਨੂੰ ਮਿਲਣ ਜਾਂਦਾ ਜੇਲ੍ਹ ਦੇ ਵਿੱਚ, ਉੱਥੋਂ ਵਾਪਸ ਆਉਂਦਾ ਗਾ। ਸੋ ਇਹ ਸਾਰੀ ਮਾਨਸਿਕਤਾ ਦਰਸਾਉਂਦੀ ਆ ਕਿ ਬੀਜੇਪੀ ਜਿਹੜੀ ਆ ਉਹ ਦਲਿਤਾਂ ਦੇ ਖਿਲਾਫ਼ ਆ। ਇਹ ਜਿਹੜਾ ਉੱਥੇ ਠਾਕਰਵਾਦ ਪੈਦਾ ਕੀਤਾ ਜਾ ਰਿਹਾ, ਜਿਹੜਾ ਕਾਸਟ ਨੂੰ ਬੜਾਵਾ ਦਿੱਤਾ ਜਾ ਰਿਹਾ, ਸੋ ਮੈਂ ਸਮਝਦਾ ਦੇਸ਼ ਲਈ ਘਾਤਕ ਆ। ਸੋ ਇਸ ਮਾਮਲੇ ਦੀ ਜਾਂਚ ਦੀ ਮੈਂ ਪੰਜਾਬ ਤੋਂ ਜਿਹੜਾ ਹੈਗਾ ਮੰਗ ਕਰਦਾ ਗਾ।
कि इस मामले की जांच सीबीआई करे और सीबीआई की जांच की निगरानी जी हिंदुस्तान की अपैक्स कोर्ट यानी कि सुप्रीम कोर्ट का जज करे। प्रिंसीपल बुधरा मुझे कुछ कहना चाहते हैं, एक मिनट फिर बात कर। मैं तुहाडे जरिए दसना चाहना कि अज 38 दे करीब रोज दलित कुड़ियां नाल बलात्कार होंदे ने ऑन रिकॉर्ड, और जिहड़े बहुत सारे इहो जिहे घिनौने कारनामिआं दी मेरा ख्याल तफ्तीश नहीं हुंदी जां घरे दसदियां नहीं, और बीजेपी दे राज दे विच 7.2% दा इह बलात्कारां दे विच वाधा होया। ਤੁਸੀਂ ਹੋਰ ਦੇਖੋ ਵੀ ਜਿੱਥੇ ਵੀ ਬਲਾਤਕਾਰ ਦੇ ਕੇਸ ਹੁੰਦੇ ਨੇ, ਜਿਹੜੇ ਕਹਿੰਦੇ ਨੇ ਅਸੀਂ ਹਿੰਦੂ ਰਾਜ ਲਿਆਉਣਾ ਚਾਹੁੰਦੇ ਹਾਂ, ਅਸੀਂ ਹਿੰਦੂ ਡੈਲੀਜਨ ਕਵਰ ਕਰਨਾ ਚਾਹੁੰਦੇ ਹਾਂ ਸਾਰੇ ਇੰਡੀਆ ਦੇ ਵਿੱਚ, ਜੇਕਰ ਅੱਜ ਇਹ ਦਲਤ ਨਾਲ ਹੋਇਆ ਬਲਾਤਕਾਰ ਉੱਥੇ ਬੀਜੇਪੀ ਦੇ ਵਿੱਚ, ਕੁਲਦੀਪ ਸਿੰਘ ਸੈਂਗਰ ਦਾ ਜੇ ਕੇਸ ਹੋਇਆ ਅਨਾਉ ਕਾਂਡ ਦੇ ਵਿੱਚ ਉੱਥੇ ਬੀਜੇਪੀ ਦਾ MLA। ਔਰ ਦੁੱਖ ਦੀ ਗੱਲ ਇਹ ਹੈ ਵੀ ਇਹ ਕੀ ਬਾਈ ਇਲੈਕਸ਼ਨ ਹੋ ਰਹੀ ਹੈ ਜਿਹੜੀ ਕੁਲਦੀਪ ਸਿੰਘ ਸੈਂਗਰ ਦੇ ਕਰਕੇ, ਸਾਨੂੰ ਇਹ ਪਤਾ ਲੱਗਿਆ ਵੀ ਉਹਨਾਂ ਦੀ ਜਗ੍ਹਾ 'ਤੇ ਵੀ ਕੁਲਦੀਪ ਸਿੰਘ ਸੈਂਗਰ ਦੇ ਪਰਿਵਾਰ ਨੂੰ ਵੀ ਟਿਕਟ ਦਿੱਤੀ ਜਾ ਰਹੀ ਹੈ। ਜੇ ਕਠੂਆ ਕਾਂਡ ਹੋਇਆ ਤਾਂ ਉੱਥੇ ਵੀ ਬੀਜੇਪੀ ਦਾ ਬੰਦਾ, ਜੇ ਚਿਲੇਮਾ ਨਾਲ ਜਿਹੜਾ ਹੋਇਆ ਹੈਗਾ ਸੀ ਸਵਾਮੀ ਇਹਨਾਂ ਦਾ, ਉੱਥੇ ਵੀ ਬੀਜੇਪੀ ਦੇ ਬੰਦੇ। ਔਰ ਵੱਡੀ ਗੱਲ ਦੇਖੋ ਇਹ ਕਿ ਕੁਲਦੀਪ ਸਿੰਘ ਸੈਂਗਰ ਨੂੰ ਪੂਰਾ ਪ੍ਰੋਟੈਕਟ ਕੀਤਾ ਗਿਆ, ਔਰ ਕਠੂਆ ਕਾਂਡ ਦੇ ਵਿੱਚ ਪਵਿੱਤਰ ਮੰਦਿਰ ਦੇ ਵਿੱਚ ਬਲਾਤਕਾਰ ਕਰਨ ਤੋਂ ਬਾਅਦ, ਉਸ ਤੋਂ ਬਾਅਦ ਜਦੋਂ ਉਹ ਦੋਸ਼ੀਆਂ ਨੂੰ ਜ਼ਮਾਨਤ ਹੁੰਦੀ ਹੈ ਤਾਂ ਜੈ ਸ਼੍ਰੀ ਰਾਮ ਦੇ ਨਾਰੇ ਲੈ ਜਾਂਦੇ ਨੇ। ਸੋ ਹਰ ਵਕਤ ਬੀਜੇਪੀ ਦਾ ਇੱਕ ਧਾਰਮਿਕ ਘੱਟ ਗਿਣਤੀਆਂ ਉੱਤੇ, ਦਲਿਤਾਂ ਉੱਤੇ, ਖਾਸ ਤੌਰ 'ਤੇ ਔਰਤਾਂ ਉੱਤੇ ਜਿਹੜੇ ਬਲਾਤਕਾਰ ਦੇ ਨਵੇਂ ਕੇਸ ਉੱਭਰ ਰਹੇ ਨੇ। ਔਰ ਹੈਰਾਨੀ ਦੀ ਗੱਲ ਹੈ ਵੀ ਜਿਵੇਂ ਦੱਸਿਆ ਚੀਮਾ ਸਾਹਿਬ ਨੇ ਕਿ ਮੋਦੀ ਸਾਹਿਬ ਦੇ ਨੂੰ ਇੱਕ ਬਿਆਨ ਦੇਣ ਦੀ ਵੀ ਜ਼ਰੂਰਤ ਨਹੀਂ ਉਹਨੇ ਸਮਝੀ। ਸੋ ਦੇਸ਼ ਦੇ ਵਿੱਚ ਅੱਜ ਐਡੀ ਵੱਡੀ ਪੱਧਰ 'ਤੇ ਮਤਲਬ ਲੜਕੀਆਂ ਦੇ ਨਾਲ ਬਲਰਾਮਪੁਰ ਦੇ ਵਿੱਚ ਹੋਇਆ ਕਰ ਹੋ ਰਿਹਾ ਸੀ, ਉਸ ਲੜਕੀ ਨੂੰ ਬਲਾਤਕਾਰ ਤੋਂ ਬਾਅਦ ਰਕਸ਼ੇ 'ਤੇ ਚੜ੍ਹ ਕੇ ਘਰੇ ਤੋਰਿਆ ਗਿਆ, ਜਦੋਂ ਘਰੇ ਗਈ ਜਾਣ ਫਿਰ ਕੁੜੀ ਮਰ ਗਈ। ਉਸੇ ਦਿਨ ਹੀ ਰਾਜਸਥਾਨ ਦੇ ਵਿੱਚ ਇੱਕ ਠਾਕਰਾ ਨੇ ਬਲਾਤਕਾਰ ਕੀਤਾ, ਗੁਜਰਾਤ ਦੇ ਵਿੱਚ ਇੱਕ ਵਿਆਹ ਦੇ ਵਿੱਚ ਕਿਸੇ ਦਲਿਤ ਲੇਡੀ ਨੇ ਸਾੜੀ ਪਾ ਲਈ ਕਿਉਂਕਿ ਉਹਦਾ ਘਰ ਵਾਲਾ ਐਕਸਾਈਜ਼ ਇੰਸਪੈਕਟਰ ਸੀ, ਵਿਆਹ ਆਏ ਹੋਏ ਸੀਗੇ, ਤਾਂ ਉੱਥੋਂ ਦੇ ਉੱਚ ਜਾਤੀ ਠਾਕਰਾ ਨੇ ਇਸ ਕਰਕੇ ਉਹ ਡਾਂਗਾ ਲੈ ਕੁੱਟਿਆ ਕਿ ਤੂੰ ਵਿਆਹ ਦੇ ਵਿੱਚ ਸਾੜੀ ਕਿਉਂ ਪਾਉਣੀ ਹੈ। ਅੱਜ ਪਾਣੀ ਪੀਣਾ ਤਾਂ ਬਹੁਤ ਦੂਰ ਦੀ ਗੱਲ ਹੋ ਗਈ। ਸੋ ਅੱਜ ਜੋ ਪੁਰਾਣਾ ਮਨੁਵਾਦੀ ਸਿਸਟਮ ਸੀਗਾ ਪੂਰੀ ਤਰ੍ਹਾਂ ਦੁਬਾਰਾ ਫਿਰ BJP ਲਿਆ ਰਹੀ ਹੈ, ਸੋ ਸਾਨੂੰ ਸਾਰਿਆਂ ਨੂੰ ਵੱਡੀ ਜ਼ਿੰਮੇਵਾਰੀ ਬਣਦੀ ਹੈ ਖਾਸ ਤੌਰ 'ਤੇ ਪ੍ਰੈਸ ਦੀ ਕਿ ਇਹ ਜੇ ਘਿਨਾਉਣੇ ਜੋ ਅਪਰਾਧ ਹੋ ਰਹੇ ਨੇ। ਅਸੀਂ ਸ਼ੁਕਰ ਕਰਦੇ ਹਾਂ, ਅਸੀਂ ਕੋਟਨ ਕੋਟ ਧੰਨਵਾਦ ਕਰਦੇ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਦਾ ਕਿ ਪੰਜਾਬ ਦੇ ਵਿੱਚ ਜੇਕਰ ਸਾਡੇ ਇਹ ਜਿਹੇ ਘਿਨਾਉਣੇ ਮਤਲਬ ਜਾਤੀ ਪਾਤੀ ਸਿਸਟਮ ਘਟਿਆ ਤਾਂ ਗੁਰੂਆਂ ਦੀ ਵਿਚਾਰਧਾਰਾ ਕਰਕੇ ਘਟਿਆ। ਹਾਂਜੀ ਕੀ ਕਹਿ ਰਹੇ ਸੀਗੇ? ਅੱਜ ਮੈਂ ਤੁਹਾਡਾ ਇੱਕ ਵਾਅਦਾ ਹੋਰ ਕਰਦੇ ਹਾਂ ਕਿ ਅੱਜ ਇੱਕ ਹੋਰ ਬੱਚੀ ਨਾਲ, ਅੱਜ ਇੱਕ ਹੋਰ 6 ਸਾਲ ਦੀ ਬੱਚੀ ਨਾਲ ਹਾਥਰਸ ਦੇ ਵਿੱਚ ਪਹਿਲਾਂ ਉਹਦੇ ਨਾਲ ਬਲਾਤਕਾਰ ਹੋਇਆ ਫਿਰ ਉਹਦਾ ਮਰਡਰ ਹੋਇਆ, ਇਹ ਸਾਰੇ ਜਿਹੜੇ ਨੈਸ਼ਨਲ TV ਨੇ ਤੁਹਾਡੇ ਦਿਖਾ ਰਹੇ ਨੇਗੇ ਕਿ ਕਿਸ ਤਰ੍ਹਾਂ ਅੱਜ ਇੱਕ ਹੋਰ ਬੱਚੀ ਨਾਲ ਹਾਥਰਸ ਦੇ ਵਿੱਚ, ਜਿੱਥੇ ਕਿ ਮੈਂ ਆਪ ਜਾ ਕੇ ਆਇਆਂਗਾ ਕਿ ਚੱਪੇ ਚੱਪੇ 'ਤੇ ਪੁਲਿਸ ਆ, ਪੂਰਾ 50 ਕਿਲੋਮੀਟਰ ਦਾ ਏਰੀਆ, 50 ਕਿਲੋਮੀਟਰ ਦਾ ਏਰੀਆ ਬਾਜਵਾ ਸਾਹਿਬ ਪੂਰਾ ਸੀਲ ਕੀਤਾ ਹੋਇਆ, ਕੋਈ ਬੰਦਾ ਨਹੀਂ ਜਾ ਸਕਦਾ। ਅੱਜ ਉੱਥੇ ਦੁਬਾਰਾ ਫਿਰ ਇਹ ਘਟਨਾ ਹੋਈ ਆ, ਅੱਜ ਸਾਰੇ ਜਿਹੜੇ TV ਚੈਨਲ ਨੇ ਦਿਖਾ ਰਹੇ ਨੇਗੇ। ਬਿਲਕੁਲ ਬਿਲਕੁਲ ਬਾਜਵਾ ਜੀ, ਤੁਹਾਡਾ ਮੈਂ ਸਵਾਲ ਸਮਝ ਗਿਆ ਦਰੁਸਤ ਹੈਗਾ, ਅਸੀਂ ਬਿਲਕੁਲ ਸਟੱਡੀ ਕਰਾਵਾਂਗੇ ਕਿ ਕਿਸ ਤਰ੍ਹਾਂ ਕ੍ਰਾਈਮ ਜਿਹੜਾ ਹੈਗਾ ਪੰਜਾਬ ਦੇ ਵਿੱਚ ਵੱਧ ਰਿਹਾ ਹੈਗਾ, ਖਾਸ ਤੌਰ 'ਤੇ ਚਾਹੇ ਰੂਰਲ ਬੈਲਟ ਨੇ ਚਾਹੇ ਜਿਹੜੀਆਂ ਸ਼ਹਿਰੀ ਬੈਲਟਾਂ ਨੇ, ਸਾਰੀਆਂ ਬੈਲਟਾਂ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਜਿਹੜਾ ਹੈਗਾ ਔਰਤਾਂ ਦੇ ਉੱਤੇ, ਸਾਡੀਆਂ ਬੱਚੀਆਂ ਦੇ ਉੱਤੇ, ਔਰਤਾਂ ਦੇ ਉੱਤੇ ਲਗਾਤਾਰ ਪੰਜਾਬ 'ਚ ਵੀ ਵੱਧ ਰਿਹਾ, ਬੜੀ ਜਲਦੀ ਇਹਦੇ ਬਾਰੇ ਤੁਹਾਨੂੰ ਦੱਸਾਂਗੇ। ਇਹਦੇ 'ਚ ਤੁਸੀਂ ਜਿੱਦਾਂ ਹਰ ਵਾਰੀ ਹਰ ਚੀਜ਼ ਦੀ ਆਪਾਂ ਕੋਈ ਨਾ ਕੋਈ ਹੈਲਪਲਾਈਨ ਨੰਬਰ ਦੇ ਦਿੰਦੇ ਹਾਂ, ਕੁਛ ਦਿੰਦੇ ਹਾਂ, ਨਵਾਂ ਬਰਾਮ ਹੈ ਇੱਦਾਂ ਦੇ ਕੇਸ ਵਿੱਚ ਚੀਮਾ ਸਾਹਿਬ ਤੁਸੀਂ ਆਰਾਮ ਨਾਲ ਆਉਂਦੇ ਜਾਂ ਕਿ ਵੀ ਸਾਨੂੰ ਕੋਈ ਬੜਾ ਲੇਟ ਮੈਸੇਜ ਆਉਂਦਾ ਪਹੁੰਚਦੇ ਹੈਗੇ ਆ, ਉਹ ਇੱਦਾਂ ਦਾ ਕੋਈ ਤੁਸੀਂ ਆਪਣੇ ਇਗਜ਼ਾਮਾਂ ਦੀ ਪਾਣੀ ਦੀ ਉਮੀਦ ਕੀਤੀ ਜਾ ਸਕਦੀ ਹੈ ਕਿ ਤੁਸੀਂ ਆਪਣੀ ਕੋਈ ਲੇਡੀ ਪ੍ਰਤੀ ਇੱਦਾਂ ਦਾ ਕੋਈ ਫ੍ਰੀ ਲੀਗਲ ਏਡ ਜਾਂ ਕੁਛ ਲੀਗਲ ਤੌਰ 'ਤੇ ਸਾਡਾ ਕੁਛ ਪ੍ਰੋਸੀਜਰ ਕਰੋਗੇ ਅਪਡੇਟ ਨੰਬਰ ਬਣਾ ਜਿੱਥੇ ਜਿਹੜੇ ਬੱਚੀ ਹੈ ਪੀੜਤ
देखो साडा जिहड़ा हैगा पार्टी दा सिस्टम ढांचा भंग हैगा बड़ी जल्दी थोड़े दिनों दे विच असीं साडा लीगल सैल साडा वूमेन सैल साडा जिहड़ा हैगा यूथ विंग अलाउंस करांगे और ये जिहड़ी तुसीं गल कही है बिल्कुल पिछली बार भी साडा कीता होया सीगा लीगल सैल चलदा सीगा असीं इक हैल्पलाइन नंबर जिहड़ा हैगा खास तौर ते वूमेन्स दे लई औरतां दे लई जारी कीता होया सीगा वो सारे वूमेन सैल नूं मैं देखदा हुंदा सी बहुत सारे कंप्लेंट्स मैनूं आउंदियां हुंदियां सीगियां मैं अगे फारवर्ड करदा हुंदा सी साडे थल्ले जाके तां कि हल हुंदा सीगा बड़ी जल्दी जिहड़ा हैगा लीगल सैल साडा हैल्पलाइन सैट एस्टैबलिश करांगे और वूमेन एस्टैबलिशमेंट भी करांगे ताकि जिहड़ा हैगा हर एक पीड़ित तक साडी असीं पहुँच सकीए ते उहनूं साफ दवा सकीए देखो आम आदमी पार्टी इसे गल करके कह रहे हैं कि निगरानी जिहड़ी आ इस केस की सीबीआई की जांच की निगरानी जिहड़ी आ ਉਹ ਦੇਸ਼ ਦੀ ਜਿਹੜੀ ਅਪੈਕਸ ਕੋਰਟ ਆ ਹਿੰਦੁਸਤਾਨ ਦੀ ਜਿਹੜੀ ਆਨਰੇਬਲ ਸੁਪਰੀਮ ਕੋਰਟ ਆ ਉਹ ਆਪ ਖੁਦ ਉਹਦਾ ਇੱਕ ਜਿਹੜਾ ਮੌਜੂਦਾ ਜੱਜ ਆ ਉਹ ਕਰੇ ਤਾਂ ਜਾ ਕੇ ਬੱਚੀ ਨੂੰ ਇਨਸਾਫ ਮਿਲ ਸਕਦਾ ਕਿਉਂਕਿ ਇਹ ਰਿਟ ਪਟੀਸ਼ਨ ਕਿਉਂ ਪੈਦਾ ਹੋਈ ਰਿਟ ਪਟੀਸ਼ਨ ਕਿਉਂ ਫਾਈਲ ਹੋਈ ਸੀ ਤਾਂ ਫਾਈਲ ਹੋਈ ਸੀ ਕਿਉਂਕਿ ਯੋਗੀ ਸਾਹਿਬ ਨੇ ਲੰਬੇ ਕਈ ਦਿਨਾਂ ਤੋਂ ਜਿਹੜਾ ਅਨਾਊਂਸ ਕੀਤਾ ਹੋਇਆ ਸੀਗਾ ਇਹਦੀ ਜਾਂਚ ਸੀਬੀਆਈ ਕਰੂਗੀ ਇਹਦੀ ਜਾਂਚ ਸੀਬੀਆਈ ਕਰੂਗੀ ਪਰ ਲੇਕਿਨ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਅਨਾਊਂਸ ਕਰਨਾ ਹੋਰ ਗੱਲ ਆ ਲੇਕਿਨ ਉਹਦੇ ਲਈ ਜਿਹੜੀ ਸਟੇਟ ਦੀ ਸਰਕਾਰ ਹੁੰਦੀ ਆ ਉਹਨੇ ਇੱਕ ਨੋਟੀਫਿਕੇਸ਼ਨ ਜਾਰੀ ਕਰਨਾ ਹੁੰਦਾ ਗਾ ਇਸੇ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਤੁਰੰਤ ਨੋਟੀਫਿਕੇਸ਼ਨ ਕੀਤਾ ਜਾਰੀ ਕੀਤਾ ਜਾਵੇ ਔਰ ਉਸ ਬੱਚੀ ਦੇ ਰੇਪ ਦੀ ਪੁਸ਼ਟੀ ਜਿਹੜੀ ਆ ਉਹਦੀ ਡਾਇੰਗ ਡਿਕਲੇਰੇਸ਼ਨ ਨਾਲ ਹੋਈ ਆ ਉਹਦੀ ਜਿਹੜੀ ਡਾਇੰਗ ਡਿਕਲੇਰੇਸ਼ਨ ਜਿਹੜਾ ਮਰਨ ਤੋਂ ਪਹਿਲਾਂ ਬੰਦਾ ਬਿਆਨ ਦਿੰਦਾ ਉਹਦੇ ਨਾਲ ਹੋਈ ਹੈਗੀ ਉਹਨੇ ਇਸ਼ਾਰਿਆਂ ਦੇ ਨਾਲ ਜਾਂ ਜਿਸ ਤਰ੍ਹਾਂ ਦਾ ਵੀ ਉੱਥੇ ਪ੍ਰਬੰਧ ਸੀਗਾ ਉਹਨੇ ਉਹ ਸਟੇਟ ਮੈਪ 'ਤੇ ਰਿਕਾਰਡ ਕਰਾਈ ਹੈਗੀ ਔਰ ਜਦੋਂ ਅਲੀਗੜ੍ਹ ਦੇ ਵਿੱਚ ਹੋਸਪਿਟਲ 'ਚ ਦਾਖਲ ਹੋਈ ਆ ਉਦੋਂ ਦੇ ਪਹਿਲਾ ਜਿਹੜਾ ਡਾਕਟਰ ਸੀ ਜਿਹੜਾ ਫਸਟ ਡਾਕਟਰ ਸੀਗਾ ਜਿਹਨੇ ਫਸਟ ਤੌਰ 'ਤੇ ਉਹਨੂੰ ਐਗਜ਼ਾਮਿਨ ਕੀਤਾ ਉਹਨੇ ਕਿਹਾ ਗਾ ਕਿ ਹਾਂ ਇਸ ਨਾਲ ਜਿਹੜੀ ਆ ਬੱਚੀ ਦਾ ਰੇਪ ਹੋਇਆ ਗਾ ਸੋ ਹੁਣ ਜਾਣ ਬੁੱਝ ਕੇ ਇਸ ਕੇਸ ਨੂੰ ਜਿਹੜਾ ਹੈਗਾ ਖਰਾਬ ਕੀਤਾ ਜਾ ਰਿਹਾ ਤਾਂ ਕਿ ਉਹਨਾਂ ਨੂੰ ਸਜ਼ਾ ਨਾ ਹੋਵੇ ਪਰ ਲੇਕਿਨ ਅੱਜ ਪੂਰਾ ਦੇਸ਼ ਅੱਜ ਪੂਰਾ ਹਿੰਦੁਸਤਾਨ ਜਿਹੜਾ ਹੈਗਾ ਉਸ ਬੱਚੀ ਦੇ ਕਾਤਲਾਂ ਨੂੰ ਮੌਤ ਦੀ ਸਜ਼ਾ ਮੰਗ ਰਹੇ ਹਾਂਗੇ ਅਸੀਂ ਤਾਂ ਕਹਿੰਦੇ ਹਾਂ ਕਿ ਉਸ ਬੱਚੀ ਦੇ ਕਾਤਲ ਨੇ ਜਿਹੜੇ ਜਾਂ ਜਿਨ੍ਹਾਂ ਨੇ ਰੇਪ ਕੀਤਾ ਗਾ ਉਹਨਾਂ ਨੂੰ ਕੋਰਟ ਜਦੋਂ ਅਨਾਊਂਸ ਕਰੂਗੀ ਸਜ਼ਾ ਉਹਦੇ ਲਈ ਇਹ ਵੀ ਸਜ਼ਾ ਹਿੰਦੁਸਤਾਨ ਦੀ ਸਰਕਾਰ ਜਾਂ ਜਿਹੜੀ ਆ ਯੂਪੀ ਦੀ ਸਰਕਾਰ ਅਨਾਊਂਸ ਕਰੇ ਕਿ ਉਹਨਾਂ ਚਾਰੇ ਦਰਿੰਦਿਆਂ ਨੂੰ ਜਿਹੜਾ ਹੈਗਾ ਲੋਕਾਂ 'ਚ ਖੜਾ ਕੇ ਫਾਂਸੀ ਦਿੱਤੀ ਜਾਵੇ ਕਿਉਂਕਿ ਜਿਵੇਂ ਪਹਿਲਾਂ ਹੋਇਆ ਚਾਰ ਨੂੰ ਦੇਤੀ ਪਰ ਲੋਕਾਂ 'ਚ ਇੰਪੈਕਟ ਨਹੀਂ ਗਿਆ ਜਦੋਂ ਤੁਸੀਂ ਜਨਤਕ ਤੌਰ 'ਤੇ ਫਾਂਸੀ ਦਿਓਗੇ ਤਾਂ ਉਹਦੇ ਨਾਲ ਲੋਕਾਂ 'ਚ ਇੱਕ ਪ੍ਰਭਾਵ ਬਣੂਗਾ ਲੋਕ ਇਸ ਤਰ੍ਹਾਂ ਦੇ ਮਾੜੇ ਕੰਮ ਕਰਨ ਤੋਂ ਬਚਣਗੇ ਦੇਖੋ ਮੈਂ ਇਹੀ ਕਹਿ ਰਿਹਾ ਕਿ ਦੇਸ਼ ਦੀ ਜਿਹੜੀ ਸਰਕਾਰ ਆ ਉਹਨੂੰ ਪਹਿਲਾਂ ਤਾਂ ਲਾਅ ਲੈ ਕੇ ਆਉਣਾ ਪਊਗਾ ਉਹਨੂੰ ਪਹਿਲਾਂ ਕਾਨੂੰਨ ਲੈ ਕੇ ਆਉਣਾ ਪਊ ਤੇ ਕਾਨੂੰਨ ਲੈ ਕੇ ਆਉਣਾ ਚਾਹੀਦਾ ਤਾਂ ਕਿ ਡਰ ਪੈਦਾ ਹੋਵੇ ਲੋਕਾਂ 'ਚ ਇੰਨੇ ਲੋਕਾਂ ਨੂੰ ਜਿਹੜੀ ਆ ਸਜ਼ਾ ਹੋਣ ਦੇ ਬਾਵਜੂਦ ਜਿਹੜਾ ਹੈਗਾ ਫਿਰ ਲਗਾਤਾਰ ਜਿਹੜਾ ਹੈਗਾ ਬਲਾਤਕਾਰ ਦਾ ਲਗਾਤਾਰ ਜਿਹੜਾ ਹੈਗਾ ਲੋਕਾਂ 'ਤੇ ਅੱਤਿਆਚਾਰ ਦਾ ਉਹ ਲਗਾਤਾਰ ਵੱਧ ਰਿਹਾ ਦੇਸ਼ ਦੇ ਵਿੱਚ ਕਿਉਂਕਿ ਇਸ ਸਮੇਂ ਦੇਸ਼ ਦੇ ਵਿੱਚ ਇੱਕ ਤਾਲੀਬਾਨ ਸੋਚ ਜਿਹੜੀ ਸਰਕਾਰ ਆ ਉਹ ਕੰਮ ਕਰ ਰਹੀ ਹੈ ਦੇਖੋ ਮੈਂ ਵੀ ਉਹੀ ਕਹਿ ਰਿਹਾ ਪਹਿਲਾਂ ਕਾਨੂੰਨ ਜਿਹੜਾ ਹੈਗਾ ਕਾਨੂੰਨ ਦੇ ਦੁਆਰਾ ਸਜ਼ਾ ਤਾਂ ਦਰਤਾਰਥ ਕਾਨੂੰਨ ਨੇ ਕਰਨੀ ਹੈ ਨਾ ਕੋਰਟ ਨੇ ਜਿਹੜੀ ਹੈਗੀ ਆ ਪਹਿਲਾਂ ਸੈਸ਼ਨ ਕੋਰਟ ਤੋਂ ਹੁੰਦਾ ਉਸ ਤੋਂ ਬਾਅਦ ਦੋਸ਼ੀਆਂ ਦੇ ਰਾਈਟ ਨੇਗੇ ਹਰੇਕ ਦੋਸ਼ੀ ਦਾ ਰਾਈਟ ਆ ਉਹ ਸੈਸ਼ਨ ਕੋਰਟ ਤੋਂ ਬਾਅਦ ਅਪੀਲ ਉਹਦੀ ਜਾਂਦੀ ਆ ਹਾਈ ਕੋਰਟ ਜਾਂਦੀ ਆ ਹਾਈ ਕੋਰਟ ਤੋਂ ਬਾਅਦ ਜਿਹੜੀ ਆ ਦੇਸ਼ ਦੀ ਉੱਚ ਅਦਾਲਤ ਜਾਂਦੀ ਆ ਉਸ ਤੋਂ ਬਾਅਦ ਰਾਸ਼ਟਰਪਤੀ ਕੋਲ ਜਾਂਦੀ ਆ ਹਰ ਇੱਕ ਦੋਸ਼ੀ ਨੂੰ ਰਾਈਟ ਆ ਕਿ ਆਪਣਾ ਰਾਈਟ ਦਾ ਐਕਸਰਸਾਈਜ਼ ਪ੍ਰੋਪਰ ਢੰਗ ਨਾਲ ਹੋਵੇ ਅਸੀਂ ਇਹ ਡਿਨਾਈ ਨਹੀਂ ਕਰਦੇ ਇਸ ਗੱਲ 'ਤੇ ਅਸੀਂ ਕਹਿੰਦੇ ਪਹਿਲਾਂ ਕਾਨੂੰਨ ਆਪਣਾ ਕੰਮ ਕਰੇ ਚੀਮਾ ਸਾਹਿਬ ਪੰਜਾਬ ਦੇ ਵਿੱਚ ਅੱਜ ਵੀ ਚਾਹੇ ਦੁਆਬਾ ਚਾਹੇ ਮਾਲਵਾ ਚਾਹੇ ਮਾਝਾ ਅੱਜ ਵੀ ਜਿਹੜੇ ਆ ਦਲਿਤ ਪਰਿਵਾਰ ਦੀ ਬੱਚੀਆਂ ਦੇ ਨਾਲ ਛੇੜਛਾੜ ਕਰਨਾ ਕੁਛ ਨਾ ਕੁਛ ਬਦਤਮੀਜ਼ੀ ਕਰਨਾ ਅਜੇ ਵੀ ਹੁੰਦੀ ਹੈ ਅਤੇ ਕੁਛ ਨਾ ਕੁਛ ਹੁੰਦਾ ਹੈਗਾ ਮੈਂ ਤੁਹਾਨੂੰ ਕਹਿ ਰਿਹਾ ਤੁਸੀਂ ਇਹਨੂੰ ਜਲਦ ਕਰਾਂਗੇ ਅਗਰ ਤੁਸੀਂ ਇਸ ਨੂੰ ਬੜਾ ਸੀਰੀਅਸਲੀ ਅਗਰ ਤੁਸੀਂ ਫੋਲੋਅਪ ਕਰ ਲਓਗੇ ਅਤੇ ਆ ਕੇ बिल्कुल बाजवा साहब बहुत अच्छा है बड़ी जल्दी कर रोचक खबरों के लिए यू ही जुड़े रहे हमारे साथ और हाँ हमें सब्सक्राइब करना ना भूलें नीचे दिए बेल आइकन को जरूर